मॉर्निंग सारिਆਂ ਨੂੰ ਤੇ ਸਵੇਰ ਹੋ ਚੁੱਕੀ ਆ ਲਿਆਦਾ ਸਵੇਰ ਦਾ ਪਹਿਲਾਂ ਵਿਊ ਦਿਖਾਈਏ ਔਰ ਚੈੱਕ ਕਰੋ ਆਪਾਂ ਹੈਗੇ ਆ ਬਿਊਟ ਚ ਤੇ ਬਿਊਟ ਵੀ ਨਹੀਂ ਆ ਬਿਊਟ ਤੋਂ ਥੋੜਾ ਜਿਹਾ ਪਿੱਛੇ ਆ ਕਿਉਂਕਿ ਬਿਊਟ ਪਹੁੰਚ ਨਹੀਂ ਹੋਣਾ ਸੀਗਾ ਬੁੱਕ ਪਿੱਛੇ ਮੋਦੀ ਸੀਗੀ ਹੁਣ ਇੱਥੋਂ ਆਪਣੀ ਪੂਰੀ ਬੁੱਕ ਚੱਲ ਜਾਣਗੀਆਂ ਜਿਹੜਾ ਆਪਾਂ ਟੈਟੂ ਚੈੱਕ ਕਰਨੇ ਆ ਤੇ ਕਿੱਦਾਂ ਸੈੱਟ ਆ ਸਾਰਾ ਕੁਝ ਰਾਤੀ ਇੱਥੇ ਆ ਕੇ ਆਪਾਂ ਲਾ ਕੇ ਆਰਾਮ ਨਾਲ ਸੋ ਗਏ ਸੀਗੇ ਨੀਂਦ ਬਹੁਤ ਆਈ ਸੀਗੀ ਕਿਉਂਕਿ ਉੱਥੇ 40 ਘੰਟੇ ਰੋਕ ਕੇ ਆਇਆ ਨਾ ਉੱਥੇ ਸੋ ਹੁੰਦਾ ਨਹੀਂ ਸੀਗਾ ਚੱਜ ਨਾਲ ਤਾਂ ਕਰਕੇ ਉਹ ਜੀ ਸਾਡੇ ਟੈਟੂਸ ਰੈਡੀ ਆ ਸਾਰਾ ਕੁਝ ਸੈੱਟ ਆ ਤੇ ਬਸ ਆਪਾਂ ਚੱਲਣਾ ਹੀ ਆ ਬੁੱਕ ਮੈਂ ਕਰਤੀ ਆ ਉੱਤੋਂ ਲੰਘ ਨਹੀਂ ਹੋਣਾ ਹੁਣ ਉੱਤੋਂ ਘੁੰਮ ਕੇ ਜਾਣਾ ਪੈਣਾ ਮੈਂ ਤਾਂ ਉਦੋਂ ਦਾ ਨਾ ਟਰੱਕ ਵੀ ਬੰਦ ਕਰਨ ਤੋਂ ਡਰ ਲੱਗੀ ਜਾਂਦਾ ਕਿ ਟਰੱਕ ਸਟਾਰਟ ਹੋ ਜਾਊਗਾ ਮੁੜ ਕੇ ਸੱਚੀ ਉਦੋਂ ਦਾ ਇੱਦਾਂ ਦਾ ਹੋਇਆ ਆ ਜਦੋਂ ਪਰਸੋਂ ਦਾ ਜਿਹੜਾ ਬੈਟਰੀ ਡਾਊਨ ਹੋਈ ਸੀਗੀ ਤੇ ਉਹਦਾ ਮੈਨੂੰ ਡਰ ਹੀ ਲੱਗੀ ਜਾਂਦਾ ਆ ਪਰ ਮੈਂ ਰਾਤੀ ਬੰਦ ਕਰਕੇ ਸੁੱਤਾ ਹੀ ਮੈਂ ਹੀਟਰ ਵੀ ਚਲਾਇਆ ਸੀਗਾ ਪਰ ਹੋ ਗਿਆ ਸਟਾਰਟ ਹੈ ਨਾ ਸੌਖਾ ਹੀ ਤਾਂ ਕਰਕੇ ਲੋ ਜੀ ओके है चलो यही रेडी टू गो चेक करो ते मौसम कितना वधिया होया पीटर बेल्ट जांदा रौला कितना पाउंदा हाँ जी असीं पहुंच गए मुकुले ते तेल पवा रहे हैं तेल पवा के इत्थों तुर पैना इत्थों हैगी ड्राइव घर 10 घंटे दी है शायद जे रोड सही मिले तो 9.5 घंटे लगते हैं उतना चेक करो बहुत दूर है ਅਸੀਂ ਪਹੁੰਚ ਗਏ ਮਸੁੱਲੇ ਮਤਲਬ ਤੁਹਾਨੂੰ ਦੱਸਿਆ ਹੀ ਤੇਲ ਤੂਲ ਪਵਾ ਲਿਆ ਹੋ ਗਏ ਬਿੱਲੇ ਪਾ ਲੈਣੀ ਨਹੀਂ ਆ ਪੀਜ਼ਾ ਹੋ ਗਿਆ ਗਰਮ ਕਿਉਂਕਿ ਖਲਾਰਾ ਬਹੁਤ ਪੈ ਜਾਣਾ ਆ ਤੁਹਾਨੂੰ ਆ ਵਿਊ ਦਿਖਾਉਣਾ ਹੁਣ ਮੇਰੇ ਕੋਲ और JCB ਤੇ ਉਹ ਦੂਜੀ ਟਰੱਕ ਤੇ ਉਹ ਦੇਖੋ ਕਿੰਨੀ ਵਧੀਆ ਲੱਦੀ ਆ ਕੰਬਾਈਨ To send me away, right? Why do you keep pushing me away? Raj. I'll talk to you. डर लगन लग पैंदा है भावें सही भी होइए तां भी स्टॉप करांगे ते ये मंटाना दे बॉर्डर ते स्केल ते अगली स्टेट इत्थे अगली स्टेट शुरू हो जाती है 13 मील तो जो विंटर होंदे इत्थे चेंजना पैंदा है और पर्दा ला के बैठे आ देखो पहला कम टू कंप्लीट स्टॉप बिफोर ड्राइविंग ऑन स्केल पहला इत्थे लुटनी है चंगी तरह थले वेट भी लिखा कितना ਤੁਹਾਡੇ ਟਾਇਰਾਂ ਦੇ वेट है ओके मोरे आ गया 12240 32,000 ड्राइव एक्सल ते है ते 29,000 साडा पिछले ट्रेलर दे टायर रेड लाइट नहीं हुई ਇਹਦਾ मतलब सब क्लीयर है आ ਹੁਣ ਤੁਹਾਡੇ राइट हैंड साइड ਤੇ ਕਿਸੇ ਦੀ ਇਨਸਪੈਕਸ਼ਨ ਹੁੰਦੀ ਪਈ ਆ ਵਿਚਾਰਾ
ਇੱਥੇ ਲੱਗ ਗਿਆ ਤਾਂ ਵਿਚਾਰੇ ਹੀ ਆ ਉਹ ਤੇ ਮੰਗਦਾ ਵੀ ਲੌਗ ਬੁੱਕਾਂ ਯਾਰ ਇਹ ਲੌਗ ਬੁੱਕ ਦਾ ਹੀ ਪੰਗਾ ਸਾਰਾ ਤੁਸੀਂ ਸਹੀ ਵੀ ਹੁੰਦੇ ਆ ਨਾ ਤੁਹਾਡੀ ਲੌਗ ਬੁੱਕ ਚ ਤਾਂ ਵੀ ਕੋਈ ਨਾ ਕੋਈ ਗਲਤੀ ਨਿਕਲ ਹੀ ਆਉਂਦੀ ਆ ਨਿੱਕੀ ਮੋਟੀ ਚਲੋ ਆਓ ਵਾਲੀ ਹਿੱਲ ਆ ਜਿੱਥੇ ਉਦੋਂ ਚੇਨਾ ਬਾਬਾ ਚੜਾਉਂਦੇ ਪਏ ਸੀਗੇ ਮੈਂ ਉਹ ਚੇਨ ਪਾ ਕੇ ਥੱਲੇ ਲਾਈ ਸੀਗੀ ਹੁਣ ਸੁੱਕੀ ਪਈ ਆ ਇੱਦਾਂ ਦੀ ਹੋਵੇ ਮੈਨੂੰ ਤਾਂ ਕੋਈ ਟੈਨਸ਼ਨ ਹੀ ਨਹੀਂ ਚੜਦਾ ਹੀ ਨਹੀਂ ਅੱਜ ਤਾਂ ਹੌਲੀ ਹੌਲੀ ਚੜਦਾ ਪਿਆ ਟਰੱਕ ਵੀ ਲੋਡ ਭਾਰਾ ਤਾਂ ਕਰਕੇ ਪਰ ਸੋਹਣਾ ਦੇਖੋ ਕਿੰਨਾ ਲੱਗਦਾ ਉੱਤੇ ਬੱਦਲ ਟੈਂਪਰੇਚਰ ਬਹੁਤ ਜ਼ਿਆਦਾ ਪਲੱਸ ਚ ਅੱਜ ਦਾ ਵਧੀਆ ਟੈਂਪਰੇਚਰ ਹੋਇਆ 49 ਫੈਰਨਹਾਈਟ ਹੈ ਹੁਣ ਮੈਨੂੰ ਪਤਾ ਨਹੀਂ ਸੈਲਸੀਅਸ ਚ ਚਲੋ ਜੀ 4 ਵੇ ਲਾ ਲਓ ਆਪਾਂ ਆ ਗਏ 60 ਕਿਲੋਮੀਟਰ ਦੀ ਸਪੀਡ ਤੇ ਭੱਜਦਾ ਹੀ ਜਾਂਦਾ ਖਾਲੀ ਬੱਦਲ ਦੇਖੋ ਕਿੰਨਾ ਹੋਇਆ ਆ ਸਾਰੇ ਹਾਂਜੀ ਅਸੀਂ ਪਹੁੰਚ ਗਏ ਵਾਸ਼ਿੰਗਟਨ ਚ ਤੇ ਮੌਸਮ ਉੱਦਾਂ ਤਾਂ ਸਹੀ ਆ ਕਿਉਂਕਿ ਟੈਂਪਰੇਚਰ ਬਹੁਤ ਉੱਤੇ ਆ ਤੇ ਵੈਸੇ ਮੀਂਹ ਪੈ ਰਿਹਾ ਆ ਥੋੜਾ ਥੋੜਾ ਪਿੱਛੇ ਕਾਫੀ ਪੈ ਰਿਹਾ ਸੀ ਅੱਗੇ ਨਾਲੋਂ ਘੱਟ ਗਿਆ ਆ ਕਿਹੜਾ ਮਿੰਟ ਨਹੀਂ ਪੈ ਰਿਹਾ ਪਹੁੰਚ ਜਾਣਾ ਹੋਰ 7 ਘੰਟੇ ਲੱਗਣੇ ਆ ਇੱਥੋਂ ਘਰੇ ਘਰੇ ਪਹੁੰਚ ਜਾਣਾ ਬਹੁਤ ਲੰਬਾ ਟ੍ਰਿਪ ਹੋ ਗਿਆ ਟ੍ਰਿਪ ਵੀ ਛੋਟਾ ਜਿਹਾ ਸੀ ਪਰ ਲੰਬਾ ਬਹੁਤ ਹੋ ਗਿਆ ਕਿਉਂਕਿ ਉੱਥੇ 48 ਘੰਟੇ ਜਿਹੜਾ ਬਹਿਣਾ ਪੈ ਗਿਆ ਨਾ ਉਹਦੇ ਕਰਕੇ ਮੈਂ 1 ਤਰੀਕ ਦਾ ਨਿਕਲਿਆ ਅੱਜ 7 ਤਰੀਕ ਹੋ ਗਈ 7 ਤਰੀਕ ਸ਼ਾਮ 1 ਤਰੀਕ ਨੂੰ ਸਵੇਰੇ ਨਿਕਲਿਆ ਜੀ ਪੂਰੇ 7 ਦਿਨ ਤੋਂ ਵੀ ਜ਼ਿਆਦਾ ਲੱਗ ਗਏ
ਦੇਖੋ ਇੱਥੇ ਕਿੰਨੀਆਂ ਵਿੰਡ ਮਿਲਾਂ ਲੱਗੀਆਂ ਆ ਆਪਣੇ, ਉਹ ਉੱਧਰ ਵੀ ਲੱਗੀਆਂ, ਪਿੱਛੇ ਵੀ ਕਿੰਨੀਆਂ ਸਾਰੀਆਂ, ਉਹ ਪਿੱਛੇ ਵੀ ਉੱਧਰ ਲੱਗੀਆਂ। ਬਸ ਦੇਖੋ ਇੱਧਰ ਕਿੰਨਾ ਇੱਧਰ ਤੋਂ ਪਿਆ ਵਿੱਚ ਹੀ ਬੱਦਲ ਆ। ਹਾਂਜੀ ਅਸੀਂ ਪਹੁੰਚ ਗਏ ਐਲਨਸਬਰਗ ਵਾਸ਼ਿੰਗਟਨ ਦੇ ਵਿੱਚ, ਤੇ ਦੇਖ ਸਕਦੇ ਮੌਸਮ ਕਿੰਨਾ ਵਧੀਆ ਹੋਇਆ ਅੱਜ। ਇੱਥੇ ਵਧੀਆ ਟੈਂਪਰੇਚਰ ਆ, ਪਲੱਸ 'ਚ ਆ, ਬਿਨਾਂ ਮਤਲਬ ਹੁੱਡੀ ਦੀ ਲੋੜ ਨਹੀਂ ਪਈ। ਮੇਰੇ ਤੋਂ ਹੈ ਹੀ ਹੁੱਡੀ ਹੈ ਵੈਸੇ, ਤੇ ਹੁੱਡੀ ਦੀ ਲੋੜ ਨਹੀਂ ਪਈ ਤਾਂ ਕਰਕੇ। ਚੈੱਕ ਕਰੋ ਉੱਧਰ ਇੱਥੇ ਬਹੁਤ ਸਾਰੇ ਲੱਗੇ ਆ, ਇੱਥੇ ਕਿੰਨੇ ਸਾਰੇ ਆ ਵਿੰਡ ਮਿਲ ਜੇ ਲੱਗੇ ਆ। ਟੈਂਪਰੇਚਰ ਅੱਜ ਬਹੁਤ ਵਧੀਆ ਆ। ਬਸ ਰਹਿ ਗਿਆ ਇੱਥੋਂ ਆਪਣਾ 4 ਘੰਟਿਆਂ ਦਾ ਰਾਹ ਸਰੀ ਦਾ, 4.5 ਘੰਟੇ ਲੱਗਣੇ ਆ, ਤੇ 4.5 ਘੰਟੇ 'ਚ ਆਪਾਂ ਹੁਣ ਯਾਰਡ 'ਚ, ਉੱਥੋਂ ਫਿਰ ਆਪਾਂ ਹੁਣ ਘਰੇ 2 ਦਿਨ ਰੁਕਾਂਗੇ ਹੁਣ ਘਰ, ਫਿਰ ਆ ਜਾਵਾਂਗੇ ਮੁੜ ਕੇ ਕੰਮ ਤੇ। ਔਰ ਦੇਖੋ ਉੱਧਰ ਵੀ ਕਿੰਨੇ ਸਾਰੇ ਆ ਵਿੰਡ ਮਿਲਾਂ ਕਿੰਨੀਆਂ ਲੱਗੀਆਂ ਆ। ਮੇਰਾ ਜ਼ੂਮ ਨਹੀਂ ਹੋ ਰਿਹਾ। ਟਰੱਕ ਓਏ ਆਹ ਦੇਖੋ ਇੱਕ ਇੱਧਰ, ਇਹਦੇ ਪਿੱਛੇ ਵੀ ਆ, ਉਹ ਦੇਖੋ ਕਿੰਨੇ ਚੱਲਦੇ ਹੋਏ। ਕਿੰਨਾ ਵਧੀਆ ਲੱਗਦਾ ਪਿਆ ਨਾ, ਸਾਰੇ ਇੱਕੋ ਜਿਹੇ ਇਕੱਠੇ ਹੀ ਘੁੰਮਦੇ ਪਏ ਆ। ਮੈਨੂੰ ਲੱਗੀ ਆ ਭੁੱਖ, ਪਰ ਮੇਰਾ ਪੀਜ਼ਾ ਖਾਣ ਨੂੰ ਦਿਲ ਨਹੀਂ ਕਰਦਾ ਯਾਰ। ਉਹ ਮਤਲਬ ਤੁਹਾਨੂੰ ਪਤਾ ਕੱਲ੍ਹ ਦਾ ਲਿਆ ਆ, ਬੇਹਾ ਜਿਹਾ ਹੋ ਗਿਆ ਆ, ਤੇ ਹੁਣ ਮੈਂ ਸੋਚ ਰਿਹਾ ਕਿ ਛੱਡ ਕੇ ਖਾਣਾ। ਮੇਰੇ ਕੋਲ ਜੂਸ ਪਿਆ ਆ, ਆਰਾਮ ਨਾਲ ਜੂਸ ਪੀਂਦੇ ਆ, ਜੂਸ ਤਾਂ ਕਰਕੇ ਉਹ ਟਰੱਕ ਲਾ ਕੇ ਆਪਣਾ। ਹਾਂਜੀ ਤੁਹਾਨੂੰ ਦੱਸਿਆ ਮੈਨੂੰ ਲੱਗੀ ਆ ਭੁੱਖ ਨਾ, ਤੇ ਮੈਂ ਕੀ ਕੀਤਾ, ਕੋਲ ਰੱਖ ਲਿਆ ਛੋਲੇ, ਜੂਸ, ਬਦਾਮ, ਇੱਕ ਪਿੰਨੀ ਹੈਗੀ ਆ। ਹੁਣ ਆਪਾਂ ਇਹ ਖਾਵਾਂਗੇ, ਇੰਨਾ ਵਧੀਆ ਟਾਈਮ ਪਾਸ ਹੋ ਜਾਣਾ, ਕਿਉਂਕਿ 4.5 ਘੰਟੇ ਲੱਗਣੇ ਆ ਇੱਥੋਂ। ਫਿਰ ਘਰੇ ਜਾ ਕੇ ਫਰੈਸ਼ ਹੋ ਕੇ ਕੁਛ ਖਾਵਾਂਗੇ ਵਧੀਆ ਜਿਹਾ, ਖਾਵਾਂਗੇ ਜਾਂ ਪੀਵਾਂਗੇ ਜੋ ਵੀ ਆ। ਚਲੋ ਜੀ ਓਕੇ, ਲੋ ਜੀ ਲੋ ਗਾਇਸ, ਅਸੀਂ ਆ ਗਏ ਸ਼ੈਟਲ। ਮੈਂ ਸ਼ੈਟਲ ਕ੍ਰਾਸ ਕਰ ਗਿਆ ਮੈਂ, ਤੇ ਟ੍ਰੈਫਿਕ ਇੰਨਾ ਜ਼ਿਆਦਾ ਆਣਾ ਇੱਥੇ, ਬੁਰਾ ਹੋਇਆ ਪਿਆ ਆ। ਅੱਧਾ ਘੰਟਾ ਹੋ ਗਿਆ ਇੱਥੇ ਫਸੇ ਨੂੰ, ਪਤਾ ਨਹੀਂ ਕਦੋਂ ਤੱਕ ਨਿਕਲਾਂਗੇ। ਕੋਈ ਲੋਕ ਇੱਧਰੋਂ ਗੱਡੀ ਵਿੱਚ ਬਾੜ ਦਿੰਦੇ ਆ, ਕਦੀ ਉੱਧਰੋਂ ਬਾੜ ਦਿੰਦੇ ਆ, ਲੋਕਾਂ ਦਾ ਨਹੀਂ ਸਮਝ ਲੱਗਦਾ ਇੱਕ। ਪਰ ਮੌਸਮ ਕਿੰਨਾ ਵਧੀਆ ਹੋਇਆ ਯਾਰ, ਦੇਖੋ ਚਕਾ ਦੇ ਮੋਰ ਬਾਈਕ ਵਾਲਾ, ਮੈਂ ਕਿਹਾ ਚਕਾ ਦੇ ਮੋਰ। ਹਾਂਜੀ ਅਸੀਂ ਪਹੁੰਚ ਗਏ ਆ ਬਾਰਡਰ ਤੇ ਹੁਣ ਅਸੀਂ ਜਾ ਰਹੇ ਆ ਡਿਊਟੀ ਫਰੀ ਤੇ ਪਰਫਿਊਮ ਲੈਣਾ ਸੀ। ਸਰੀ ਦਾ ਵਿਊ ਦੇਖੋ ਅੱਗੇ ਦਾ, ਉਹ ਦੇਖੋ ਸਨਸੈਟ ਕਿੰਨਾ ਸੋਹਣਾ ਹੋਇਆ। ਵਾਓ ਜੀ, ਬਹੁਤ ਸੋਹਣਾ ਲੱਗਦਾ ਪਿਆ। ਆਪਾਂ ਪਹੁੰਚ ਗਏ ਆ ਸਰੀ ਘਰ, ਤੇ ਸ਼ਾਵਰ ਸ਼ਾਵਰ ਲੈ ਕੇ ਹੋ ਗਏ ਰੈਡੀ, ਤੇ ਅੱਜ ਦਾ ਵਲੌਗ ਇੱਥੇ ਖਤਮ ਕਰਦੇ ਆ। ਤੇ ਹੈਵ ਅ ਗੁੱਡ ਨਾਈਟ, ਪਲੀਜ਼ ਸਬਸਕ੍ਰਾਈਬ ਐਂਡ ਸ਼ੇਅਰ ਐਂਡ ਲਾਈਕ ਮਾਈ ਵੀਡੀਓਜ਼, ਤੇ ਮਿਲਦੇ ਆ ਫਿਰ ਅਗਲੀ ਤੁਹਾਨੂੰ ਕਿਸੇ ਵੱਡੀ ਜਿਹੀ ਵੀਡੀਓ 'ਚ। ਥੈਂਕ ਯੂ।